ਸਤਿ ਸ਼੍ਰੀ ਅਕਾਲ ਜੀ, ਸਵਾਗਤ ਸਾਰਿਆਂ ਦਾ ਦੇਸ਼ ਪ੍ਰਦੇਸ਼ ਲਾਈਵ ਪ੍ਰੋਗਰਾਮ ਦੇ ਵਿੱਚ। ਮੈਂ ਤੁਹਾਡਾ ਆਪਣਾ ਦੋਸਤ ਅਮਨ ਹਾਜ਼ਰ ਹੈ ਜੀ। ਲੈ ਕੇ ਪ੍ਰੋਗਰਾਮ ਅੱਜ ਫਿਰ ਇੱਕ ਐਕਸਪਰਟ ਨੂੰ ਸੱਦਾ ਦਿੱਤਾ ਗਿਆ ਜਿਨ੍ਹਾਂ ਨਾਲ ਗੱਲਬਾਤ ਕਰਕੇ ਸਟੂਡੈਂਟ ਵੀਜ਼ਾ ਸੰਬੰਧੀ ਜਿਹੜੀ ਤੁਹਾਡੀ ਕੁਐਰੀਜ਼ ਨੇ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਅੱਜ ਜਿਹੜੇ ਐਕਸਪਰਟ ਮੇਰੇ ਨਾਲ ਮੌਜੂਦ ਨੇ ਉਹ ਨੇ ਜੀ ਪਲੈਨਟ ਬੋਲਸ ਤੋਂ ਜਸਲੀਨ, ਪਹਿਲੇ ਸਵਾਗਤ ਕਰਦੀ ਉਹਨਾਂ ਦਾ। ਜਸਲੀਨ ਬਹੁਤ ਬਹੁਤ ਸਵਾਗਤ, ਧੰਨਵਾਦ ਜੀ। ਸੋ ਅੱਜ ਗੱਲਬਾਤ ਕਰਾਂਗੇ ਜਸਲੀਨ ਦੇ ਨਾਲ, ਪਹਿਲਾਂ ਕੈਨੇਡਾ ਨੂੰ ਲੈ ਕੇ। ਜਸਲੀਨ, ਕੈਨੇਡਾ ਪ੍ਰੈਜੈਂਟ ਸਿਨੈਰੀਓ ਜਨਰਲ ਦੇ ਵਿੱਚ ਮੈਂ ਗੱਲ ਕਰਾਂਗਾ, ਪਹਿਲਾਂ ਤਾਂ ਜਨਰਲ ਕੈਟੇਗਰੀ ਦੇ ਵਿੱਚ ਜਿਹੜਾ ਤੁਸੀਂ ਪ੍ਰਮੋਟ ਕਰਦੇ ਹੋ, ਕਿਸ ਤਰ੍ਹਾਂ ਰਹਿ ਰਿਹਾ ਵੀਜ਼ਾ ਸਕਸੈਸ ਪ੍ਰੋਸੈਸਿੰਗ, ਬੱਚਿਆਂ ਦੇ ਅਟਰੈਕਸ਼ਨ ਕੁਐਰੀਜ਼ ਕਿਵੇਂ ਨੇ? ਜਨਰਲ ਕੈਟੇਗਰੀ ਦਾ ਰਿਸਪੌਂਸ ਬਹੁਤ ਵਧੀਆ ਆ ਰਿਹਾ। ਕਾਫੀ ਹੱਦ ਤੱਕ ਸਟੂਡੈਂਟ ਜਿਹੜੇ ਕਿ ਨਿਰਾਸ਼ ਸੀਗੇ ਕਿ 5.5 ਨਾਲ ਵੀਜ਼ਾਜ਼ ਨਹੀਂ ਹੋ ਪਾਏਗਾ, ਉਹਨਾਂ ਦੇ ਲਈ ਬਹੁਤ ਹੀ ਇੱਕ ਕਹਾਂਗੇ ਸੁਨਹਿਰਾ ਮੌਕਾ ਕਿ ਉਹ ਅਪਲਾਈ ਕਰ ਰਹੇ ਨੇ ਤੇ ਵੀਜ਼ਾਜ਼ ਆ ਰਹੇ ਆ ਐਪਲੀਕੈਂਟਸ ਦੇ। ਦੇਖੋ, ਕਿਤੇ ਵੀ ਰਿਸਪੌਂਸ ਅਗਰ ਅਸੀਂ ਵੇਖੀਏ SPP ਜਾਂ ਜਨਰਲ ਦੋਨਾਂ ਵਿੱਚ ਹੀ, ਤਾਂ ਰਿਸਪੌਂਸ ਪੋਜ਼ਿਟਿਵ ਤੇ 네ਗੇਟਿਵ ਦੋਨੋਂ ਕੈਟੇਗਰੀਜ਼ ਦੇ ਵਿੱਚ ਹੈ। ਪਰ ਕਿਤੇ ਕਿਤੇ ਸਾਡੀ ਵੱਲੋਂ ਕੋਸ਼ਿਸ਼ ਹੁੰਦੀ ਹੈ ਕਿ ਬੱਚੇ ਦਾ ਜਿਹੜੀ ਫਾਈਲ ਹੈ ਟੈਕਨੀਕਲ ਤਰੀਕੇ ਨਾਲ ਵਧੀਆ ਤਰੀਕੇ ਨਾਲ ਲਾਈ ਜਾਏ ਤਾਂ ਕਿ ਬੱਚੇ ਦਾ ਰਿਸਪੌਂਸ ਪੋਜ਼ਿਟਿਵ ਆਏ। ਸਟੂਡੈਂਟਸ ਜਦੋਂ ਸਾਡੇ ਕੋਲ ਆਉਂਦੇ ਨੇ, ਐਪਲੀਕੈਂਟ ਸਾਡੇ ਕੋਲ ਆਉਂਦੇ ਨੇ, ਅਪਲਾਈ ਕਰਦੇ ਨੇ, ਕਿਤੇ ਕਿਤੇ ਉਹ ਉਹਨਾਂ ਦੇ ਮਾਈਂਡ ਵਿੱਚ ਹੁੰਦਾ ਕਿ ਕਿਤੇ ਨਾ ਕਿਤੇ ਗਰੰਟੀ ਵਰਡ ਮਿਲੇ ਜੋ ਕਿ ਨਹੀਂ ਮਿਲਦਾ, ਕਿਉਂਕਿ ਉਹ ਜੋ ਵੀ ਤੁਹਾਨੂੰ ਕੰਸਲਟੈਂਟ ਗਰੰਟੀ ਦੇਗਾ ਉਹ ਗਲਤ ਹੈ, ਬਿਕਾਜ਼ ਕਿਤੇ ਵੀ ਤੁਹਾਨੂੰ ਸ਼ੋਰਟੀ ਨਹੀਂ ਮਿਲ ਸਕਦੀ ਵੀਜ਼ੇ ਦੀ। ਵੀਜ਼ਾ ਕਿਉਂਕਿ ਕੰਸਲਟੈਂਟ ਨਹੀਂ, ਇੰਬੈਸੀ ਆਫੀਸਰ ਦਿੰਦਾ, ਤੇ ਕੰਸਲਟੈਂਟ ਤੁਹਾਡੀ ਫਾਈਲ ਐਕੂਰੇਟ ਲਾਉਂਦਾ, ਤੁਹਾਡੀ ਡਾਕੂਮੈਂਟੇਸ਼ਨ ਜਿਹੜੀ ਕਿ ਇੰਬੈਸੀ ਦੀ ਮੰਗੀ ਗਈ ਰਿਕੁਆਇਰਮੈਂਟਸ ਹੈ ਉਹਨਾਂ ਦੇ ਅਕੋਰਡਿੰਗ ਪੂਰੀ ਕਰਦਾ। ਕਿਸੇ ਵੀ ਡਾਕੂਮੈਂਟ 'ਚ ਕੋਈ ਕਮੀ ਪੇਸ਼ੀ ਨਾ ਹੋਏ ਉਹ ਕੰਸਲਟੈਂਟ ਦਾ ਕੰਮ ਹੈ। ਵੀਜ਼ਾ ਦੇਣਾ ਜਾਂ ਨਹੀਂ ਦੇਣਾ ਉਹ ਇੰਬੈਸੀ ਆਫੀਸਰ ਦਾ ਕੰਮ ਹੈ। ਤੇ ਕਿਤੇ ਕਿਤੇ ਅਸੀਂ ਸਾਡੇ ਵੱਲੋਂ ਕੋਸ਼ਿਸ਼ ਹੁੰਦੀ ਕਿ ਅਸੀਂ 99% ਜਿਹੜੇ ਕਿ ਸਾਡੇ ਵੱਲੋਂ ਕੋਸ਼ਿਸ਼ ਹੁੰਦੀ ਕਿ ਜਿਹੜਾ ਫਾਈਲ ਅਸੀਂ ਅਸੈਪਟ ਕਰ ਰਹੇ ਹਾਂ ਉਹਨਾਂ ਬੱਚਿਆਂ ਦੇ ਵੀਜ਼ਾਜ਼ ਆਉਣ, 1% ਸਿਰਫ ਇੰਬੈਸੀ ਤੇ ਉੱਤੇ ਡਿਪੈਂਡ ਹੈ। ਜਦੋਂ ਜਨਰਲ ਕੈਟੇਗਰੀ ਦੀ ਗੱਲ ਆਉਂਦੀ ਹੈ, ਕਾਫੀ ਤਰ੍ਹਾਂ ਦੀ ਕਨਫਿਊਜ਼ਨਸ ਮਨ ਦੇ ਵਿੱਚ ਆਉਂਦੀਆਂ ਨੇ ਬੱਚਿਆਂ ਦੇ, ਜਿਵੇਂ ਤੁਸੀਂ ਵੀ ਕਿਹਾ ਵੀ ਬੱਚਾ ਕਨਫਿਊਜ਼ਡ ਹੁੰਦਾ ਹੈ, ਗਰੰਟੀ ਵਰਡ ਜਿਹੜਾ ਉਹਨੂੰ ਸੋਚਦਾ ਵੀ ਸ਼ਾਇਦ ਉਹ ਮਿਲ ਜਾਵੇ, ਕਿਉਂਕਿ ਹਰ ਇੱਕ ਜਗ੍ਹਾ ਤੇ SPP ਪ੍ਰਮੋਟ ਕੀਤਾ ਜਾ ਰਿਹਾ ਹੈ। ਬਿਲਕੁਲ ਬਿਲਕੁਲ, SPP ਨਾ ਯੂਨੀਵਰਸਿਟੀ ਕੈਟੇਗਰੀ ਨੂੰ ਜ਼ਿਆਦਾ ਪ੍ਰਮੋਸ਼ਨ ਦੇ ਵਿੱਚ ਦੇਖਿਆ ਜਾਂਦਾ ਨਾ ਜਨਰਲ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਸਿਰਫ SPP ਨੂੰ ਪ੍ਰਮੋਟ ਕਰਨਾ ਠੀਕ ਹੈ? ਨਹੀਂ, ਸਿਰਫ SPP ਨਹੀਂ, ਜਨਰਲ ਦੋਨਾਂ ਨੂੰ ਪ੍ਰਮੋਟ ਕਰਨਾ ਜ਼ਰੂਰੀ ਹੈ। ਬਿਕਾਜ਼ ਕੈਨੇਡਾ ਜਿਨ੍ਹਾਂ ਦਾ ਪਹਿਲਾ ਸਪਨਾ ਹੈ ਉਹ ਪਹਿਲਾਂ ਕੈਨੇਡਾ ਜ਼ਰੂਰ ਅਪਲਾਈ ਕਰਦੇ ਆ, ਅਗਰ ਰਿਫਿਊਜ਼ਲ ਆ ਗਈ ਦੈਨ ਉਹ ਨੈਕਸਟ ਕੰਟਰੀ ਦੇਖਦੇ ਕਿ ਹਾਂਜੀ ਅਸੀਂ ਹੋਰ ਕਿਸੇ ਕੰਟਰੀ ਵਿੱਚ ਜਾਈਏ। ਅਤੇ ਕਿਤੇ ਕਿਤੇ ਸਟੂਡੈਂਟਸ ਨੂੰ ਜਿਹੜੇ 5.5 ਬੈਂਡ ਦਾ ਐਕਸਪੀਰੀਅੰਸ ਅਗਰ ਵੇਖਦੇ ਆ, ਤੁਸੀਂ ਸੋਚ ਕੇ ਦੇਖੋ ਕਿ ਜੋ ਵੀ ਬੱਚੇ ਜਿਨ੍ਹਾਂ ਜੋ 5-6 ਸਾਲ ਪਹਿਲਾਂ, 7 ਸਾਲ ਪਹਿਲਾਂ, 8 ਸਾਲ ਪਹਿਲਾਂ ਜਨਰਲ ਕੈਟੇਗਰੀਜ਼ ਵਿੱਚ ਗਏ ਸੀਗੇ ਅਤੇ ਸੈਟਲ ਹੋ ਗਏ, ਹੁਣ ਵੀ ਜਿਹੜੇ ਬੱਚੇ ਜਾ ਚੁੱਕੇ ਨੇ ਰੀਸੈਂਟਲੀ 2-3 ਸਾਲ ਪਹਿਲਾਂ, ਅਤੇ ਉਹ ਕਿਤੇ ਕਿਤੇ ਕੈਨੇਡਾ ਦਾ ਵੀ ਐਕਸਪੀਰੀਅੰਸ ਹੈ ਕਿ 5.5 ਵਾਲਾ ਬੱਚਾ ਇੱਥੇ ਆ ਕੇ ਇਕੁਅਲ ਹੀ ਹੈ 6 ਬੈਂਡ ਵਾਲੇ ਬੱਚੇ ਅਕੋਰਡਿੰਗ ਹੋ ਜਾਂਦਾ ਸਟੱਡੀ ਕਰਨ ਤੋਂ ਬਾਅਦ। ਉਹਦੀ ਲੈਂਗੁਏਜ ਵਿੱਚ ਕਾਫੀ ਜ਼ਿਆਦਾ ਜਿਹੜੀ ਕਿ ਇੰਪਰੂਵਮੈਂਟ ਹੋ ਚੁੱਕੀ ਹੁੰਦੀ ਹੈ, ਉਹਦੀ ਜਿਹੜੀ ਪਰਸਨੈਲਿਟੀ ਕਾਫੀ ਹੱਦ ਤੱਕ ਇੰਪਰੂਵ ਹੋ ਚੁੱਕੀ ਹੁੰਦੀ ਹੈ, ਅਤੇ ਉਸ ਅਕੋਰਡਿੰਗ ਇੱਕ ਜਿਹੜਾ ਸਟੂਡੈਂਟ ਹੈ ਜਦੋਂ ਵੀਜ਼ਾ ਲੱਗ ਗਿਆ ਤੇ SPP ਜਾਂ ਜਨਰਲ ਦੋਨ ਕਿਸ ਕੈਟੇਗਰੀ ਵਿੱਚੋਂ ਆਇਆ ਸਟੂਡੈਂਟ ਇਹ ਨਹੀਂ ਪੁੱਛਿਆ ਜਾਂਦਾ। ਵੀਜ਼ਾ ਲੱਗਣ ਤੋਂ ਬਾਅਦ ਸਟੂਡੈਂਟ ਸਾਰੇ ਇਕੁਅਲ ਨੇ ਉੱਥੇ ਜਾ ਕੇ। ਤੇ ਕੈਨੇਡਾ ਵਿੱਚ ਜਦੋਂ ਇਹ 5.5 ਦੇ ਬੱਚੇ ਦਾ ਰਿਸਪੌਂਸ ਵੇਖਿਆ ਆ ਰਿਹਾ ਕਿ ਬੱਚਾ ਸਟੱਡੀ ਕਲੀਅਰ ਕਰ ਰਿਹਾ ਤੇ ਅੱਗੇ ਇੱਕ ਅੱਛੇ ਲੈਵਲ ਤੇ ਪਹੁੰਚ ਰਿਹਾ, ਆਪਣੀ ਜੋਬ ਕਰ ਰਿਹਾ ਤੇ ਲੀਗਲੀ ਕੰਮ ਕਰ ਰਿਹਾ, ਤੇ ਉਸ ਅਕੋਰਡਿੰਗ ਉਹ ਕੈਟੇਗਰੀ ਹੁਣ ਤੱਕ ਚੱਲ ਰਹੀ ਹੈ ਕਿ ਹਾਂਜੀ 5.5 ਵਾਲਾ ਬੱਚਾ ਹੁਣ ਵੀ ਆ ਸਕਦਾ, ਬਿਕਾਜ਼ 5.5 ਵਾਲਾ ਬੱਚਾ ਜਿਹੜੇ ਸਟੂਡੈਂਟ ਹੈਗੇ ਨੇ ਉੱਥੇ ਜਾ ਕੇ ਇੰਗਲਿਸ਼ ਵਿੱਚ ਜਿਹੜੀ ਸਟੱਡੀ ਬੜੇ ਆਰਾਮ ਨਾਲ ਕਰ ਰਹੇ ਨੇ। ਤੁਸੀਂ ਕਹਿ ਰਹੇ ਹੋ ਵੀ ਕੈਨੇਡੀਅਨ ਗਵਰਨਮੈਂਟ ਲਈ, ਹਾਈ ਕਮਿਸ਼ਨ ਲਈ, ਕਾਲਜਸ ਲਈ ਕੋਈ ਫਰਕ ਨਹੀਂ ਹੈ ਵੀ 5.5 ਵਾਲਾ ਬੱਚਾ ਆਉਂਦਾ ਜਾਂ 6 ਵਾਲਾ? ਬਿਲਕੁਲ ਬਿਲਕੁਲ, ਬਟ ਜੇ ਆਪਾਂ ਫਰਕ ਦੀ ਗੱਲ ਕਰੀਏ ਵੀ SPP ਪ੍ਰਮੋਟ ਕਿਉਂ ਹੁੰਦਾ, ਇਹੀ ਸਵਾਲ ਕਰੀਏ, ਕਿਉਂਕਿ ਹਰ ਬੱਚਾ ਕਹਿੰਦਾ ਜਨਰਲ ਦੇ ਵਿੱਚ ਜਾ ਕੇ ਡਾਊਟਫੁਲ ਹੋ ਜਾਂਦਾ, ਥੋੜ੍ਹਾ ਡਾਈਸੀ ਜਿਹੀ ਪੋਜੀਸ਼ਨ ਦੇ ਵਿੱਚ ਆਉਂਦਾ ਵੀ ਹੋਏਗਾ ਕਿ ਨਹੀਂ ਹੋਏਗਾ, ਫਰਕ ਕੀ SPP ਜਾਂ ਜਨਰਲ ਦੇ ਵਿੱਚ? ਸਿਰਫ ਆਇਲ ਸਕੋਰ ਦਾ ਫਰਕ ਹੈ ਜਾਂ ਹੋਰ ਵੀ ਕੁਝ ਫਰਕ? ਦੇਖੋ, ਜਨਰਲ ਕੈਟੇਗਰੀ ਦੇ ਵਿੱਚ ਅਪਲਾਈ ਹੋ ਰਿਹਾ ਸੀ ਬੱਚਿਆਂ ਦਾ ਪਹਿਲਾਂ, ਵੀਜ਼ਾਜ਼ ਆ ਰਹੇ ਸੀ ਸਟੂਡੈਂਟਸ ਦੇ, ਫਿਰ ਇੱਕ ਕੈਟੇਗਰੀ ਹੋਰ ਕੱਢੀ ਗਈ ਜਿਹਨੂੰ SPP ਕਿਹਾ ਗਿਆ, ਸਟੂਡੈਂਟ ਪਾਰਟਨਰਸ਼ਿਪ ਪ੍ਰੋਗਰਾਮ, ਜੋ ਕਿ ਇੱਕ ਮਲਾਈ ਸਟੂਡੈਂਟਸ ਨੂੰ ਕਹਿ ਸਕਦੇ ਕਿ ਜਿਹੜੇ ਜਿਨ੍ਹਾਂ ਦੇ ਬੈਂਡਸ ਬਹੁਤ ਵਧੀਆ ਨੇ, 6 ਬੈਂਡ ਨੇ ਜਾਂ 6.5 ਬੈਂਡ ਨੇ, ਜਿਨ੍ਹਾਂ ਸਟੂਡੈਂਟਸ ਦਾ ਗੈਪ ਨਹੀਂ ਹੈਗਾ, ਜਿਨ੍ਹਾਂ ਬੱਚਿਆਂ ਨੇ ਸਿਰਫ ਘੱਟ ਫੰਡਸ ਦੇ ਨਾਲ GIC ਅਕਾਊਂਟ ਓਪਨ ਕਰਕੇ 7 ਡਾਕਸ ਦੇ ਨਾਲ ਇਹ ਫਾਈਲ ਲਾ ਸਕਦੇ ਨੇ, ਜੋ ਕਿ ਬਹੁਤ ਸਿੰਪਲ ਫਾਈਲ ਹੈ, ਤੇ ਉਹਦੇ ਨਾਲ ਕੀ ਹੈ ਕਿ ਜਿਹੜੇ ਸਟੂਡੈਂਟਸ ਜਿਹੜੇ ਕਿ ਵਧੀਆ ਬੈਂਡਸ ਵਾਲੇ, ਵਧੀਆ ਪਰਸੈਂਟੇਜ ਵਾਲੇ ਹੈਗੇ ਨੇ, ਉਹਨਾਂ ਨੂੰ ਵੀਜ਼ਾ ਜਿਹੜਾ ਕਿ ਵੀਜ਼ਾ ਲੈਣ ਦੇ ਵਿੱਚ ਕੁਝ ਫੈਸਿਲਿਟੀਜ਼ ਦਿੱਤੀਆਂ ਗਈਆਂ ਕਹਿ ਸਕਦੇ ਹਾਂ, ਕੁਝ ਸੌਫਟ ਰੂਲਸ ਦਿੱਤੇ ਗਏ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਡਾਕੂਮੈਂਟੇਸ਼ਨ ਨਹੀਂ ਕਰਨੇ ਪੈ ਰਹੇ ਨੇ। ਜਨਰਲ ਕੈਟੇਗਰੀ ਵਿੱਚ ਜਿਹਦੇ 5.5 ਬੈਂਡਸ ਹੈਗੇ ਨੇ, ਬੱਚੇ ਦਾ ਗੈਪ ਵੀ ਹੈਗਾ, ਜਦੋਂ ਗੈਪ ਵਾਲਾ ਡਾਕੂਮੈਂਟ ਆਪਣੇ ਆਪ ਵਧੇਗਾ ਤੁਹਾਡਾ, ਤੁਸੀਂ ਤੁਹਾਨੂੰ ਕੁਝ ਗੈਪ ਵਿੱਚ ਕਵਰ ਕਰਨਾ ਪਏਗਾ, ਦਿਖਾਉਣਾ ਪਏਗਾ ਤੁਸੀਂ ਕੀ ਕੀਤਾ ਸੀ ਕੀ ਨਹੀਂ ਕੀਤਾ ਸੀ, ਉਸ ਤੋਂ ਇਲਾਵਾ ਤੁਹਾਨੂੰ ਥੋੜੇ ਜਿਹੇ ਆਪਣੇ ਫੰਡਸ ਵੀ ਦਿਖਾਉਣੇ ਪੈਣਗੇ। ਤੇ ਕਾਲਜਿਸ ਇੱਕ ਜਿਹੜੇ ਕਹਾਂਗੇ ਉਹ ਗਵਰਨਮੈਂਟ ਕਾਲਜਿਸ ਹੈਗੇ ਨੇ, ਇਕੁਅਲੀ ਹੈਗੇ ਨੇ ਕਾਲਜਿਸ, ਕਾਲਜ 'ਚ ਕੋਈ ਫਰਕ ਨਹੀਂ ਹੈਗਾ। ਤੇ ਉਹੀ ਸੇਮ ਗੱਲ ਕਿ ਵੀਜ਼ਾ ਲੱਗਣ ਤੋਂ ਬਾਅਦ ਤੁਹਾਨੂੰ ਕੋਈ
ਸਟੂਡੈਂਟਸ ਅਸੀਂ ਵੇਖਿਆ ਜਿਨ੍ਹਾਂ ਦੀ ਇੰਗਲਿਸ਼ ਬਹੁਤ ਵਧੀਆ ਹੁੰਦੀ ਹੈ, ਗੱਲ ਕਰਦੇ ਤਾਂ ਬੜੀ ਵਧੀਆ ਗੱਲ ਕਰ ਰਹੇ ਹੁੰਦੇ ਨੇ, ਬਟ ਇੱਕ ਹੈਜੀਟੇਸ਼ਨ ਹੁੰਦੀ ਹੈ ਜਿਹਦੇ ਕਰਕੇ ਉਹਨਾਂ ਦੇ ਜਿਹੜੇ ਬੈਂਡਸ ਹੈਗੇ ਨੇ ਉਹ 5.55 ਹੁੰਦੇ ਨੇ ਅਤੇ ਉਹ ਦੁਬਾਰਾ ਅਪਲਾਈ ਕਰਦੇ ਆ ਫਿਰ ਉਹੀ ਬੈਂਡਸ ਆਉਂਦੇ ਨੇ, ਅਤੇ ਜਿਹੜੀ ਉਹ ਹੈਜੀਟੇਸ਼ਨ ਜਦੋਂ ਤੁਸੀਂ ਕੈਨੇਡਾ ਵਿੱਚ ਚਲੇ ਜਾਂਦੇ ਹੋ, ਜੋਬ ਕਰਦੇ ਹੋ, ਸਟੱਡੀ ਕਰਦੇ ਹੋ, ਆਪਣੀ 20 hours ਜੋਬ ਕਰਦੇ ਹੋ, ਜਿਹੜੀ ਉਹ ਇੰਪਰੂਵਮੈਂਟ ਹੋ ਜਾਂਦੀ ਹੈ ਵਿਦਇਨ 6 months. ਅਤੇ ਇਹਦੇ ਨਾਲ ਜਿਹੜੇ ਸਟੂਡੈਂਟਸ ਹੈਗੇ ਨੇ ਜੋ ਪਹਿਲਾਂ ਤੁਸੀਂ ਵੇਖੋਗੇ ESL ਕੋਰਸ ਬਹੁਤ ਜ਼ਿਆਦਾ ਲਾਏ ਜਾਂਦੇ ਸੀ ਕਾਲਜ ਵੱਲੋਂ, ਹੁਣ ESL ਵੀ ਬਹੁਤ ਘੱਟ ਕਰਦੇ ਕਰਦੇ ਆ ਕਿਉਂਕਿ ਬੱਚੇ ਜਿਹੜੇ 5.5 ਨਾਲ ਉੱਥੇ ਜਾ ਰਹੇ ਨੇ ਉਹ ਵੇਖ ਰਹੇ ਨੇ ਕਿ ਉਹ ਇੰਪਰੂਵਮੈਂਟ ਹੋ ਰਹੀ ਹੈ ਅਤੇ ਉੱਥੇ ਕੋਈ ਰਿਕੁਆਇਰਮੈਂਟ ਦੀ ਜ਼ਰੂਰਤ ਨਹੀਂ ਪੈ ਰਹੀ ਹੈ. ਅਗਰ 5.5 ਵਾਲਾ ਬੱਚਾ ਉੱਥੇ ਜਾ ਕੇ ਕਾਮਯਾਬ ਨਾ ਹੋ ਰਿਹਾ ਹੈ ਤਾਂ ESL ਹੋਰ ਵਧੇਗਾ, ਹੋਰ ਜ਼ਿਆਦਾ ਬੱਚੇ ਮਤਲਬ ਕਿ ਹਰ ਬੱਚੇ ਨੂੰ ESL ਲੱਗਣਾ ਜ਼ਰੂਰੀ ਹੋ ਜਾਏਗਾ ਇਸ ਦੇ ਨਾਲ, ਪਰ ਇਹ ਘੱਟ ਰਿਹਾ ਇਸ ਟਾਈਮ 'ਤੇ. ਬਿਕੋਜ਼ ਜੇ ਤੁਸੀਂ ਹੁਣ ਵੇਖੋ ਸਿਨੈਰੀਓ ਵੇਖਦੇ ਹੋ ਇਸ ਟਾਈਮ 'ਤੇ ਅਤੇ ਜਿਹੜੇ ਬੱਚੇ 5.5 ਬੈਂਡ ਲੈ ਵੀ ਰਹੇ ਨੇ ਉਹਦੇ ਵਿੱਚੋਂ 70-80% ਬੱਚੇ ਜਿਹੜੇ ਹੈਗੇ ਨੇ ਉਹ ਆਲਰੇਡੀ ਇੰਗਲਿਸ਼ ਵਿੱਚ ਹੀ ਸਟੱਡੀ ਕਰ ਰਹੇ ਸੀ, ਜਿਨ੍ਹਾਂ ਨੇ ਪਲੱਸ ਟੂ ਆਪਣੀ ਜਿਹੜੀ ਇੰਗਲਿਸ਼ ਮੀਡੀਅਮ ਵਿੱਚ ਹੀ ਕੀਤਾ ਹੁੰਦਾ. ਸੋ ਅਕੈਡਮਿਕ ਸਕੋਰ, ਫੰਡਸ, ਇਹ ਚੀਜ਼ਾਂ ਨੂੰ ਲੈ ਕੇ ਕਾਫੀ ਫਰਕ ਹੈ. ਬਿਲਕੁਲ ਬਿਲਕੁਲ ਬਿਲਕੁਲ. ਹੁਣ ਜਿਵੇਂ ਕਈ ਹੁੰਦਾ ਵੀ ਜਨਰਲ ਕੈਟਾਗਰੀ ਜਾਣਾ, ਉਹ ਵੀ ਤੁਸੀਂ JSU ਲਾਗੇ ਜਾ ਸਕਦੇ ਹੋ, ਉਹ ਵੀ ਆਪਸ਼ਨ ਹੁੰਦੀ ਹੈ ਬੱਚੇ ਲਈ ਵੀ ਕਿਤੇ ਨਾ ਕਿਤੇ ਪੋਜ਼ਿਟਿਵ ਇੰਪੈਕਟ ਹੈ ਇਸ ਚੀਜ਼ ਦਾ? GIC ਜਿਵੇਂ ਕਿ ਕਾਲਜ ਅਗਰ ਅਸੀਂ ਵੇਖੀਏ ਜਰਨਲ ਦੀ ਚੈੱਕਲਿਸਟ ਵੇਖੀਏ ਤਾਂ GIC ਦੀ ਰਿਕੁਆਇਰਮੈਂਟ ਨਹੀਂ ਮੰਗੀ ਗਈ ਹੈ, ਤੇ ਉਸ ਅਕੋਰਡਿੰਗ ਤੁਹਾਨੂੰ ਜਿਹੜੀ ਰਿਕੁਆਇਰਮੈਂਟ ਮੰਗੀ ਗਈ ਹੈ ਉਹ ਮੰਗੀ ਗਈ ਹੈ ਕਿ ਫੰਡਸ ਦੀ ਰਿਕੁਆਇਰਮੈਂਟ ਨਹੀਂ ਹੈ. ਬਟ ਜੇ ਬੱਚਾ ਚਾਹੇ ਮੈਂ ਸਾਲ ਦਾ ਐਕਸਪੈਂਸ ਪਹਿਲੇ ਭੇਜ ਦੇਣਾ, ਉਹਨਾਂ ਕੋਲ ਹੈਗਾ ਹੈ? ਨਹੀਂ, ਉਹਦੀ ਕੋਈ ਰਿਕੁਆਇਰਮੈਂਟ ਨਹੀਂ ਹੈ, ਭੇਜ ਸਕਦੇ ਨੇ ਜੇ ਬੱਚਾ ਚਾਹੇ, ਸਕਦੇ ਹਾਂ, ਪਰ ਅਸੀਂ ਐਵੇਂ ਦਾ ਕੁਝ ਐਵੇਂ ਦਾ ਕੇਸ ਅਸੀਂ ਕੀਤਾ ਨਹੀਂ ਹੈ, ਸਾਡੇ ਵੱਲੋਂ ਬੱਚਿਆਂ ਨੇ ਸਿਰਫ ਫੰਡਸ ਹੀ ਦਿਖਾਏ ਜਾ ਰਹੇ ਨੇ. ਅਸੀਂ ਅਗਰ ਆਪਣੀ ਫਾਈਲ ਲਾ ਰਹੇ ਹਾਂ ਤਾਂ ਅਸੀਂ ਸਿਰਫ ਫੰਡਸ ਕਹਿ ਰਹੇ ਹਾਂ ਕਿ ਬੱਚੇ ਦੇ ਲਿਵਿੰਗ ਐਕਸਪੈਂਸ ਪਲੱਸ ਆਪਣਾ ਜੋ ਵੀ ਲਿਵਿੰਗ ਐਕਸਪੈਂਸ ਦੇ ਨਾਲ ਤੁਹਾਡੇ ਜਿਹੜੀ ਫੀਸ ਆ ਉਹਦੇ ਅਕੋਰਡਿੰਗ ਜੋ ਬਣਦੇ ਨੇ ਫੰਡਸ 13-14 lakh rupees ਉਹ ਤੁਸੀਂ ਸ਼ੋ ਕਰੋ, ਅਤੇ ਸਿਰਫ ਉਹ ਫੰਡਸ ਦਿਖਾਏ ਜਾਂਦੇ ਨੇ ਸਾਡੇ ਵੱਲੋਂ. GIC ਅਕਾਊਂਟ ਹਾਂ, ਜਿਨ੍ਹਾਂ ਬੱਚਿਆਂ ਦੀ ਰਿਫਿਊਜ਼ਲ ਆਈ ਸੀ ਪਹਿਲਾਂ ਉਹਨਾਂ ਦਾ ਆਲਰੇਡੀ GIC ਓਪਨ ਹੈ, ਅਤੇ ਅਸੀਂ ਉਹਨਾਂ ਨੂੰ ਕਹਿੰਦੇ ਤੁਸੀਂ GIC ਆਪਣਾ ਜਿਹੜਾ ਕਿ ਪੇਮੈਂਟ ਵਾਪਸ ਨਾ ਮੰਗਾਓ, ਉਸ GIC ਨਾਲ ਹੀ ਆਪਣਾ ਅੱਗੇ ਅਪਲਾਈ ਕਰ ਦਿਓ. ਜਿਹੜੇ ਆਲਰੇਡੀ ਇੱਕ ਵਾਰੀ ਰਿਫਿਊਜ਼ ਹੋ ਚੁੱਕੇ ਨੇ ਜੇ ਦੁਬਾਰਾ ਜਾਣਾ ਚਾਹੁੰਦੇ ਨੇ, GIC ਵਾਪਸ ਮੰਗਾਉਣ ਦੀ ਲੋੜ ਨਹੀਂ ਹੈ, ਉਸੇ GIC ਦੇ ਨਾਲ ਤੁਸੀਂ ਆਪਣਾ ਅਪਲਾਈ ਕਰ ਸਕਦੇ ਹੋ ਅੱਗੇ. ਹੁਣ ਜਿਹੜੇ ਰਿਜ਼ਲਟਸ ਆ ਰਹੇ ਨੇ, ਕਈ ਹੋ ਰਿਹਾ ਵੀ ਬੜੀ ਜਲਦੀ ਰਿਜ਼ਲਟ ਆ ਜਾਂਦਾ, ਕਈ ਵਾਰੀ ਕਾਫੀ ਡਿਲੇ ਹੋ ਜਾਂਦਾ, ਅਪਰੋਕਸੀਮੇਟਲੀ ਟਾਈਮ ਕਿੰਨਾ ਲੱਗਦਾ ਪ੍ਰੋਸੈਸਿੰਗ? ਦੇਖੋ, ਜਦੋਂ ਤੁਸੀਂ ਆਉਂਦੇ ਹੋ ਸਾਡੇ ਕੋਲ ਅਪਲਾਈ ਕਰਦੇ ਹੋ, 10-15 days ਲੈਂਦੇ ਹੋ, ਆਫਲੇਟ ਤੁਹਾਡੀ ਆ ਜਾਂਦੀ ਹੈ, 10-15 days ਤੋਂ ਬਾਅਦ ਜਦੋਂ ਆਫਲੇਟ ਆ ਗਈ ਹੈ ਉਸ ਤੋਂ ਡਾਕੂਮੈਂਟੇਸ਼ਨ ਤੁਸੀਂ ਪ੍ਰੋਵਾਈਡ ਕਰਨੀ ਆ ਸਾਨੂੰ, ਇਨਕਮ ਪਰੂਫ ਤੁਸੀਂ ਦੇਣਾ ਸਾਨੂੰ, ਉਸ ਤੋਂ ਬਾਅਦ ਜਿਹੜੀ ਰਿਟਰਨਸ ਹੈਗੀਆਂ ਨੇ ਉਹ 3 years ਦੀ ਰਿਟਰਨਸ ਦੇਣੀਆਂ ਨੇ, ਜੋ ਵੀ ਤੁਹਾਡੇ ਹੋਰ ਡਾਕੂਮੈਂਟੇਸ਼ਨਸ ਹੈਗੇ ਨੇ ਉਹ ਤੁਸੀਂ ਪ੍ਰੋਵਾਈਡ ਕਰਨੇ ਨੇ, ਕੋਈ ਵੀ ਰਿਫਿਊਜ਼ਲ ਸੀਗੀ ਪਹਿਲਾਂ ਰਿਫਿਊਜ਼ਲ ਲੈਟਰ ਪ੍ਰੋਵਾਈਡ ਕਰਨਾ, ਇਸ ਤੋਂ ਇਲਾਵਾ ਕੋਈ ਵੀ ਗੈਪ ਸੀਗਾ ਉਸ ਗੈਪ ਦੇ ਜੋ ਵੀ ਕੀਤਾ ਸੀ ਉਹ ਡਾਕੂਮੈਂਟੇਸ਼ਨ ਤੁਸੀਂ ਸਾਨੂੰ ਦੇਣੇ ਨੇ, ਫੰਡਸ ਦੇਣੇ ਨੇ 13-14 lakh rupees ਸ਼ੋਅ ਕਰਨੇ ਨੇ, ਉਹਦੀ ਸਟੇਟਮੈਂਟ ਕਿਵੇਂ ਹੋਣੀ ਚਾਹੀਦੀ ਹੈ, ਅਤੇ ਉਹ ਡਾਕੂਮੈਂਟੇਸ਼ਨ ਜਿੰਨੀ ਜਲਦੀ ਸਟੂਡੈਂਟ ਸਾਨੂੰ ਪ੍ਰੋਵਾਈਡ ਕਰਕੇ ਦੇਗਾ ਵਿਦਇਨ 5 days ਦੇਗਾ, ਅਤੇ ਅਸੀਂ ਵਿਦਇਨ 2-3 days ਫਾਈਲ ਬਣਾ ਦਾਂਗੇ. ਮਤਲਬ ਜਿਹੜੀ ਫਾਈਲ ਹੈ ਉਹ ਬਣਨੀ ਤੁਹਾਡੇ ਡਿਪੈਂਡ ਹੈ, ਤੁਸੀਂ ਜਿੰਨੀ ਜਲਦੀ ਡਾਕੂਮੈਂਟ ਪ੍ਰੋਵਾਈਡ ਕਰੋਗੇ ਉਹਨੀ ਜਲਦੀ ਤੁਹਾਡੀ ਫਾਈਲ ਰੈਡੀ ਹੋਏਗੀ, SOP ਬਣੇਗੀ, ਸਟੇਟਮੈਂਟ ਆਫ ਪਰਪਸ ਜਿਹਦੇ ਵਿੱਚ ਤੁਹਾਡੀ ਪੂਰੀ ਡਿਟੇਲ ਦਿੱਤੀ ਜਾਂਦੀ, ਤੁਸੀਂ ਪਹਿਲਾਂ ਕੀ ਕੀਤਾ ਸੀਗਾ ਅਤੇ ਆਪਣੀ ਸਟੱਡੀ ਵਿੱਚ ਰਿਫਿਊਜ਼ਲ ਆਈ ਤਾਂ ਕਿਉਂ ਆਈ, ਉਹਦਾ ਰੀਜ਼ਨ ਕੀ ਸੀਗਾ, ਅਤੇ ਅੱਗੇ ਤੁਸੀਂ ਕੈਨੇਡਾ ਜਾਣਾ ਕਿਉਂ ਚਾਹੁੰਦੇ ਹੋ, ਆਪਣੀ ਡਿਟੇਲ ਵੀ ਤੁਸੀਂ ਦੱਸ ਸਕਦੇ ਹੋ, ਅਤੇ ਇਹਨਾਂ ਡਾਕੂਮੈਂਟੇਸ਼ਨ ਦੇ ਨਾਲ ਨਾਲ ਤੁਸੀਂ ਜਦੋਂ ਆਪਣੇ ਫੰਡਸ ਦਿਖਾ ਰਹੇ ਹੋ ਅਤੇ ਫੰਡਸ ਵਿੱਚ ਤੁਸੀਂ ਕਿਹੜੇ ਕਿਹੜੇ ਫੰਡਸ ਦਿਖਾ ਰਹੇ ਹੋ, ਪੇਰੈਂਟਸ ਦੇ ਦਿਖਾ ਰਹੇ ਹੋ, ਬ੍ਰਦਰ ਸਿਸਟਰ ਦੇ ਦਿਖਾ ਰਹੇ ਹੋ, ਨਾਲ ਆਪਣੇ ਦਾਦਾ ਦੀ ਫੰਡਸ ਦਿਖਾ ਰਹੇ ਹੋ, ਅਤੇ ਇਹਨਾਂ ਫੰਡਸ ਨਾਲ ਤੁਸੀਂ ਅਪਲਾਈ ਕਰ ਸਕਦੇ ਹੋ. ਕੁਝ ਐਪਲੀਕੈਂਟ ਕਨਫਿਊਜ਼ਡ ਹੈ ਕਿ ਅਗਰ ਫੰਡਸ 13-14 lakh ਮੰਗੇ ਗਏ ਨੇ ਤਾਂ ਅਗਰ ਉਸ ਤੋਂ ਇਲਾਵਾ ਵੀ ਸਾਡੇ ਕੋਲ ਕੁਝ ਸੇਵਿੰਗਸ ਹੈਗੀਆਂ ਨੇ ਤਾਂ ਜ਼ਰੂਰ ਸ਼ੋਅ ਕਰੋ, ਬਿਕੋਜ਼ ਜਿੰਨਾ ਤੁਸੀਂ ਫਾਈਨੈਂਸ਼ਲੀ ਸਟਰੋਂਗ ਹੁੰਦੇ ਹੋ ਉਨੀ ਵਧੀਆ ਗੱਲ ਹੈ. ਤੁਸੀਂ ਇੱਕ ਇੰਟਰਨੈਸ਼ਨਲ ਲੈਵਲ ਦੀ ਸਟੱਡੀ ਕਰਨ ਜਾ ਰਹੇ ਹੋ ਅਤੇ ਤੁਸੀਂ ਸਿਰਫ ਇੰਬੈਸੀ ਵਿੱਚ ਦਿਖਾ ਰਹੇ ਹੁੰਦੇ ਹੋ ਕਿ ਹਾਂ ਤੁਸੀਂ ਕੱਲ੍ਹ ਨੂੰ ਜਿਹੜੀ ਸਟੱਡੀ ਹੈ ਉਹਦੀ ਫੀਸ ਤੁਹਾਡੇ ਪੇਰੈਂਟਸ ਅਫੋਰਡ ਕਰ ਸਕਦੇ ਨੇ. SOP ਜਿਹੜੀ ਹੈ ਇਹ ਬੱਚੇ ਦੁਆਰਾ ਸਾਰੀ ਤਿਆਰ ਕੀਤੀ ਜਾਂਦੀ ਜਿਹੜੀ ਕੈਨੇਡਾ ਦੇ ਵਿੱਚ ਲੱਗਦੀ? ਹਾਂਜੀ ਬਿਲਕੁਲ, ਸਟੂਡੈਂਟ ਹੀ SOP ਲਿਖਦਾ, ਸਟੂਡੈਂਟ ਹੀ ਆਪਣੇ ਬਾਰੇ ਸਾਰੀ ਡਿਟੇਲ ਲਿਖਦਾ ਜੋ ਕਿ ਉਹਨੂੰ ਪਤਾ ਵੀ ਹੁੰਦੀ ਹੈ, ਤਰੀਕਾ ਜ਼ਰੂਰ ਅਸੀਂ ਦੱਸਦੇ ਵੀ ਹਾਂਜੀ ਕਿਸ ਤਰੀਕੇ ਨਾਲ ਐਕਸਪਲੇਨ ਕਰਨਾ. ਇਹ ਜਿਸ ਲਈ ਤੁਸੀਂ ਪਲੈਨਟ ਬੁੱਕਸ ਦੀ ਗੱਲ ਕਰ ਰਹੇ ਹੋ, ਕਈ ਜਗ੍ਹਾ ਤੇ ਹੁੰਦਾ ਬੱਚਾ ਕਹਿੰਦਾ ਮੈਨੂੰ SOP ਬਾਰੇ ਪਤਾ ਹੀ ਨਹੀਂ, ਮੇਰੇ ਤੋਂ ਲਿਖਾਈ ਹੀ ਨਹੀਂ ਗਈ, ਉਸ ਸਥਿਤੀ ਦੇ ਵਿੱਚ ਬੱਚੇ ਦਾ ਕੋਈ ਨੁਕਸਾਨ ਹੈ? ਹਾਂਜੀ ਬਿਲਕੁਲ, SOP ਆਪਣੇ ਵੱਲੋਂ ਲਿਖਵਾਈ ਹੋਣੀ ਚਾਹੀਦੀ ਹੈ. ਕੈਨੇਡਾ ਦੇ ਵਿੱਚ ਇੰਟਰਵਿਊ ਦਾ ਕੋਈ ਚਾਂਸ ਨਹੀਂ ਹੁੰਦਾ, ਬਹੁਤ ਘੱਟ ਹੈ ਕਿ ਹਾਂਜੀ ਇੱਕ ਪਰਸਨ ਦਾ ਕਿਸੇ ਬੱਚੇ ਦਾ ਇੰਟਰਵਿਊ ਆਇਆ, ਉਹਦੇ ਵਿੱਚ ਵੀ ਹੁੰਦਾ ਕਿ ਪਾਸਪੋਰਟ 'ਚ ਬੱਚੇ ਦੀ ਫੋਟੋ ਮੈਚ ਨਾ ਕਰ ਰਹੀ ਹੋਏ, ਜਾਂ ਉਹਨਾਂ ਨੂੰ ਕਿਤੇ ਡਾਊਟ ਹੁੰਦਾ ਕਿ ਸਟੂਡੈਂਟ ਜਿਹੜਾ ਹੈਗਾ ਜਿਹਦੇ ਬੈਂਡਸ ਆਏ ਨੇ ਜਾਂ ਜੋ ਸਟੱਡੀ ਕੀਤੀ ਹੋਈ ਹੈ ਉਹ ਸੇਮ ਸਟੂਡੈਂਟ ਹੈ, ਤਾਂ ਉਹ ਸਿਰਫ 1% ਚਾਂਸ ਹੁੰਦਾ ਜੋ ਕਿ ਹੈ ਹੀ ਨਹੀਂ, ਕਿ ਜੇ ਮੈਂ 100 ਫਾਈਲਾਂ ਲਾ ਰਹੀ ਹਾਂ ਤਾਂ ਇੱਕ ਫਾਈਲ ਵਿੱਚ ਹੋਏਗਾ ਕਿ ਕਿਸ ਬੱਚੇ ਦਾ ਇੰਟਰਵਿਊ ਆ ਗਿਆ, ਅਤੇ ਅਗਰ ਬਾਏ ਚਾਂਸ ਅਗਰ ਤੁਹਾਡਾ ਐਵੇਂ ਇੰਟਰਵਿਊ ਆਇਆ ਤੁਸੀਂ SOP ਖੁਦ ਨਾ ਲਿਖੀ ਹੋਈ, ਤੁਹਾਨੂੰ ਉਹਦੇ ਬਾਰੇ ਨਹੀਂ ਪਤਾ ਹੋਇਆ ਤਾਂ ਕਨਫਿਊਜ਼ ਹੋ ਸਕਦਾ ਸਟੂਡੈਂਟ, ਅਤੇ ਇਸ ਲਈ SOP ਸਟੂਡੈਂਟ ਨੇ ਖੁਦ ਲਿਖੀ
ਜਨਰਲ ਕੈਟੇਗਰੀ ਦਾ ਜਿਹੜਾ ਇਨਟੇਕ ਹੈ ਜੂਨ ਇਨਟੇਕ ਹੈ, ਜੋ ਕਿ ਤੁਸੀਂ ਜਦੋਂ ਵੀ ਕੋਈ ਇਨਟੇਕ ਹੁੰਦਾ ਉਸ ਇਨਟੇਕ ਤੋਂ ਟਰਾਈ ਕਰੋ ਕਿ ਇੱਕ ਮਹੀਨਾ ਪਹਿਲਾਂ ਆਪਣੀ ਫਾਈਲ ਇੰਬੈਸੀ ਦੇ ਵਿੱਚ ਲਾਓ, ਅਤੇ ਜਿਹੜਾ ਜਨਰਲ ਦੇ ਵਿੱਚ ਅੱਗੇ ਵੀ ਜਿਹੜੇ ਇਨਟੇਕਸ ਹੈਗੇ ਨੇ ਉਹ ਵੇਖਣਾ ਪਏਗਾ ਤੁਸੀਂ ਜਿਹੜਾ ਪ੍ਰੋਫਾਈਲ ਉਹਦੇ ਪ੍ਰੋਫਾਈਲ ਦੇ ਅਕੋਰਡਿੰਗ ਤੁਹਾਨੂੰ ਕਿਹੜਾ ਕੋਰਸ ਮਿਲ ਰਿਹਾ ਅਤੇ ਉਸ ਕੋਰਸ ਵਿੱਚ ਅੱਗੇ ਇਨਟੇਕ ਦੇ ਸੀਟਸ ਅਵੇਲੇਬਲ ਹੈ ਕਿ ਨਹੀਂ ਹੈ, ਬਿਕੋਜ਼ ਆਰਟਸ ਵਾਲੇ ਬੱਚੇ ਲਈ ਸੀਟਸ ਬਹੁਤ ਜਲਦੀ ਫੁੱਲ ਹੋ ਜਾਂਦੀ ਹੈ, ਅਤੇ ਜਿਹੜਾ ਬੱਚਾ ਆਰਟਸ ਵਿੱਚ ਆ ਉਹਨੂੰ ਕਹੂੰਗੀ ਜਲਦ ਤੋਂ ਜਲਦ ਅਪਲਾਈ ਕਰੇ, ਕਿਸੇ ਵੀ ਸਟ੍ਰੀਮ ਵਿੱਚ ਤੁਸੀਂ ਅਪਲਾਈ ਕਰ ਰਹੇ ਹੋ ਕਿਸੇ ਵੀ ਲਾਈਨ ਦਾ ਸਟੂਡੈਂਟ ਹੈਗਾ ਉਹਦੇ ਲਈ ਵੇਖਣਾ ਜ਼ਰੂਰੀ ਹੈ ਕਿ ਉਹਨੂੰ ਅੱਗੇ ਕੋਰਸਿਸ ਅਵੇਲੇਬਲ ਮਿਲ ਰਹੇ ਨੇ, ਅਤੇ ਕੋਰਸਿਸ ਜਿਵੇਂ ਕਿ ਤੁਸੀਂ ਜਿਹੜਾ ਕਹਿ ਸਕਦੇ ਹੋ ਮੈਥਾਮੈਟਿਕਸ ਤੋਂ ਬਿਨਾਂ ਜਿਹੜੇ ਸਟੂਡੈਂਟ ਅਪਲਾਈ ਕਰ ਰਹੇ ਹੋ ਕਿਹੜੇ ਕੋਰਸਿਸ ਹੈਗੇ ਨੇ, ਜਿਵੇਂ ਕਿ ਅਰਲੀ ਚਾਈਲਡਹੁੱਡ ਦਾ ਕੋਰਸ ਹੋ ਗਿਆ, ਆਫਿਸ ਐਡਮਿਨਿਸਟ੍ਰੇਸ਼ਨ ਐਗਜ਼ੈਕਟਿਵ ਦਾ ਕੋਰਸ ਹੋ ਗਿਆ, ਹੋਰ ਵੀ ਕਾਫੀ ਕੋਰਸਿਸ ਆ, ਉਹ ਵੇਖਣਾ ਪੈਂਦਾ ਤੁਹਾਡੇ ਅਕੋਰਡਿੰਗ ਕਿਹੜਾ ਸੂਟ ਕਰ ਰਿਹਾ, ਅਤੇ ਜਿਹੜਾ ਬੱਚਿਆਂ ਨੇ ਆਪਣਾ ਅੱਗੇ ਡਿਗਰੀ ਕੀਤੀ ਹੋਈ ਹੈ ਜਾਂ ਕਰ ਰਹੇ ਨੇ ਜਾਂ ਸੋਚ ਰਹੇ ਨੇ ਕਿ ਹਾਂ ਪਲਾਨ ਕਰਨਾ ਹੈ, ਰਿਜ਼ਲਟ ਆ ਗਿਆ, ਮੈਂ ਕਹਾਂਗੀ ਆਪਣਾ ਟਾਈਮ ਖਰਾਬ ਨਾ ਕਰੋ, ਤੁਸੀਂ ਆਈਲੈਸ ਨਾਲ ਸ਼ੁਰੂ ਕਰ ਦਿਓ, ਅਤੇ ਆਪਣਾ ਆਈਲੈਸ ਦਾ ਜਿਹੜਾ ਅੱਗੇ ਜਿਹੜੇ ਟਾਈਮ ਆਉਣ ਵਾਲਾ ਹੈ ਸਪਟੈਂਬਰ ਇਨਟੇਕ ਕਰਕੇ ਤੁਹਾਨੂੰ ਆਈਲੈਸ ਦੀ ਸੀਟਸ ਮਿਲਣੀਆਂ ਮੁਸ਼ਕਿਲ ਹੋ ਜਾਣਗੀਆਂ, ਅਤੇ ਅਗਰ ਸੋਚਿਆ ਤਾਂ ਜਲਦ ਤੋਂ ਜਲਦ ਅਪਲਾਈ ਕਰਕੇ ਆਪਣੀ ਸੀਟਸ ਬੁੱਕ ਕਰਾਓ ਅਤੇ ਆਪਣਾ ਜਿਹੜਾ ਐਗਜ਼ਾਮ ਕਲੀਅਰ ਕਰੋ, ਇਹ ਨਾ ਸੋਚੋ ਕਿ ਹਾਂਜੀ ਹੁਣ ਦੋ ਇਨਟੇਕ ਬਹੁਤ ਦੂਰ ਹੈਗਾ, ਕਿਉਂਕਿ ਜਦੋਂ ਤੁਹਾਡਾ ਜਿਹੜਾ ਤੁਹਾਡੀ ਫਾਈਲਸ ਹੈਗੀਆਂ ਨੇ ਉਹਦਾ ਰਿਸਪੋਂਸ ਵੀ ਸਟਾਰਟਿੰਗ ਵਿੱਚ ਬਹੁਤ ਪੋਜ਼ਿਟਿਵ ਆਉਂਦਾ, ਤੁਸੀਂ ਜਿੰਨਾ ਡਿਲੇ ਕਰੋਗੇ ਉਹਨਾਂ ਮੈਂ ਕਹਾਂਗੀ ਕਿ ਹਾਂ ਤੁਹਾਡੇ ਲਈ ਕੇਸ ਦੇ ਲਈ ਥੋੜ੍ਹਾ ਵੀਕ ਹੋ ਸਕਦਾ। ਜਦੋਂ ਪ੍ਰੋਫਾਈਲਸ ਦੀ ਗੱਲ ਹੁੰਦੀ ਹੈ ਤੁਸੀਂ ਕਿਵੇਂ ਜੱਜ ਕਰਦੇ ਹੋ ਪ੍ਰੋਫਾਈਲਸ ਨੂੰ, ਕਿਵੇਂ ਡਿਫਰੈਂਸ਼ੀਏਟ ਕਰਦੇ ਹੋ ਵੀ ਹਾਂ ਆਹ ਫਾਈਲ ਦਾ ਵੀਜ਼ਾ ਆ ਸਕਦਾ, ਇਹਨੂੰ ਕੈਨੇਡਾ ਟਰਾਈ ਕਰਨਾ ਚਾਹੀਦਾ ਦੁਬਾਰਾ ਜਾਂ ਇਹਨੂੰ ਕਿਸੇ ਹੋਰ ਕੰਟਰੀ ਦੀ ਆਪਸ਼ਨ ਲੈਣੀ ਚਾਹੀਦੀ ਹੈ? ਸਰ ਜਿਹੜੇ ਮੇਨ ਗੱਲਾਂ ਹੈਗੀਆਂ ਧਿਆਨ ਰੱਖਣ ਵਾਲੀਆਂ ਉਹ ਹੁੰਦੀਆਂ ਕਿ ਬੱਚੇ ਦੀ ਪਰਸੈਂਟੇਜ ਕਿੰਨੀ ਹੈਗੀ ਹੈ, ਆਈਲੈਸ ਕੀਤੀ ਹੋਈ ਹੈ ਸਟੂਡੈਂਟ ਨੇ, ਕਿੰਨੇ ਬੈਂਡਸ ਨੇ, ਗੈਪ ਕਿੰਨਾ ਹੈਗਾ। ਉਸ ਤੋਂ ਬਾਅਦ ਜਿਹੜਾ ਫੋਰਥ ਆ ਬੱਚੇ ਦੇ ਫੰਡਸ ਜਿਹੜੇ ਹੈਗੇ ਨੇ ਜੈਨੂਅਨ ਹੈਗੇ ਨੇ। ਉਸ ਤੋਂ ਬਾਅਦ ਜਦੋਂ ਇਹ ਗੱਲਾਂ ਪੇਰੈਂਟਸ ਨਾਲ ਡਿਸਕਸ ਹੋ ਜਾਂਦੀਆਂ ਨੇ, ਇਨਕਮ ਪਰੂਫ ਜਾਂ ਇਨਕਮ ਰਿਟਰਨਸ ਉਹ ਸਟੂਡੈਂਟ ਦੇ ਆਲਰੇਡੀ ਹੁੰਦੀ ਹੈ ਜਿਹੜਾ ਪੇਰੈਂਟਸ ਸੋਚ ਰਿਹਾ ਕਿ ਬੱਚੇ ਨੂੰ ਬਾਹਰ ਭੇਜਣਾ, ਅਤੇ ਉਹ ਡਾਕੂਮੈਂਟੇਸ਼ਨ ਜਿਹੜਾ ਈਜ਼ਲੀ ਰੈਡੀ ਹੋ ਜਾਂਦੇ ਆ, ਮੈਡੀਕਲ ਕਰਵਾਉਣਾ, ਜੋ ਮੇਨ ਹੈਗੇ ਉਹ ਹੈਗੇ ਪਰਸੈਂਟੇਜ ਤੁਹਾਡਾ ਕਾਲਜ ਤੁਸੀਂ ਲੈ ਰਹੇ ਹੋ, ਤੁਹਾਨੂੰ ਕਾਲਜ 'ਚ ਸੀਟ ਮਿਲ ਰਹੀ ਹੈ, ਤੁਹਾਡੀ ਜਿਹੜੀ ਕਿ ਆਪਣਾ ਆਈਲੈਸ ਕਿੰਨੇ ਹੈਗੇ ਨੇ, ਅਤੇ ਆਈਲੈਸ ਦੇ ਨਾਲ ਹੀ ਤੁਹਾਡਾ ਜਿਹੜਾ ਕਿ ਆਪਣਾ ਫੰਡਸ ਜਿਹੜੇ ਤੁਸੀਂ ਸ਼ੋਅ ਕਰ ਪਾ ਰਹੇ ਹੋ ਕਿ ਨਹੀਂ ਕਰ ਪਾ ਰਹੇ ਹੋ, ਅਤੇ ਇਹਦੇ ਨਾਲ ਜਿਹੜੀ SOP ਆ ਉਹ ਕੰਸਲਟੈਂਟ ਨੇ ਤਿਆਰ ਕਰਾਉਣੀ ਹੈ ਤੁਹਾਡੀ, ਤੁਹਾਡੇ ਡਾਕੂਮੈਂਟੇਸ਼ਨ ਜਿਹੜੇ ਵੀ ਸਾਡੇ ਵੱਲੋਂ ਜਦੋਂ ਇੱਕ ਕਾਊਂਸਲਿੰਗ ਜਦੋਂ ਹੁੰਦੀ ਹੈ ਤੁਸੀਂ ਅਪਲਾਈ ਕਰ ਦਿੰਦੇ ਹੋ, ਆਫਰ ਲੈਟਰ ਆ ਜਾਂਦੀ ਹੈ, ਆਫਰ ਲੈਟਰ ਆਉਣ ਤੋਂ ਬਾਅਦ ਤੁਹਾਨੂੰ ਹਰ ਇੱਕ ਡਾਕੂਮੈਂਟ ਦਾ ਫਾਰਮੈਟ ਪ੍ਰੋਵਾਈਡ ਕੀਤਾ ਜਾਂਦਾ ਹੈ, ਫਾਰਮੈਟ ਜਦੋਂ ਪ੍ਰੋਵਾਈਡ ਕੀਤਾ ਜਾਏਗਾ ਉਸ ਫਾਰਮੈਟ ਦੇ ਅਕੋਰਡਿੰਗ ਤੁਸੀਂ ਡਾਕੂਮੈਂਟ ਰੈਡੀ ਕਰਦੇ ਹੋ, ਅਤੇ ਉਸ ਡਾਕੂਮੈਂਟ ਰੈਡੀ ਹੋਣ ਤੋਂ ਬਾਅਦ HOD ਦੇ ਕੋਲ ਫਾਈਲ ਚੈੱਕ ਹੁੰਦੀ ਹੈ ਕਿ ਇਹ ਫਾਈਲ ਬਣੀ ਹੈ, HOD ਸਰ ਤੋਂ ਫਾਈਲ ਚੈੱਕ ਹੋਣ ਤੋਂ ਬਾਅਦ ਤੁਹਾਡੀ ਜਿਹੜੀ ਕਿ ਫਾਈਲ ਅੱਗੇ ਇੰਬੈਸੀ ਦੇ ਵਿੱਚ ਲਾਈ ਜਾਂਦੀ ਹੈ, ਅਤੇ ਇੱਕ ਜਿਹੜਾ ਪ੍ਰੋਸੈਸ ਹੈਗਾ ਇੱਕ ਜਿਹੜਾ ਕਿ ਟਾਈਮ ਅਗਰ ਅਸੀਂ ਵੇਖ ਰਹੇ ਹਾਂ ਤਾਂ 45 ਡੇਜ਼ ਦਾ ਅਸੀਂ ਕਹਿ ਸਕਦੇ ਹਾਂ ਮੈਕਸੀਮਮ ਟਾਈਮ, ਅਤੇ ਉਸ ਦੌਰਾਨ ਦੇ ਵਿੱਚ ਕੰਪਲੀਟ ਹੋ ਜਾਂਦਾ। ਵੀਜ਼ਾ ਜਿਹੜਾ ਹੈਗਾ ਇੰਬੈਸੀ ਵੱਲੋਂ ਰਿਜ਼ਲਟ 2 ਡੇਜ਼ ਬਾਅਦ ਵੀ ਆ ਸਕਦਾ, 3 ਡੇਜ਼ ਬਾਅਦ ਵੀ ਆ ਸਕਦਾ, 15 ਡੇਜ਼ ਬਾਅਦ ਵੀ ਆ ਸਕਦਾ, ਅਤੇ ਸਾਡੀ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਕਿ ਅਸੀਂ ਜਦੋਂ ਲਾ ਰਹੇ ਹਾਂ ਸਾਡੇ ਇਨਟੇਕ ਤੋਂ ਪਹਿਲਾਂ ਫਾਈਲ ਲੱਗੀ ਹੋਣੀ ਚਾਹੀਦੀ ਹੈ, ਤਾਂ ਕਿ ਸਾਡੇ ਇਨਟੇਕ ਤੋਂ ਪਹਿਲਾਂ ਸਾਡਾ ਰਿਸਪੋਂਸ ਆ ਜਾਵੇ ਵੀਜ਼ਾ 'ਚ। ਕਈ ਵਾਰੀ ਕੀ ਹੁੰਦਾ ਜਿਹੜੇ ਬੱਚੇ ਰਿਜੈਕਟ ਹੋ ਗਏ ਉਹਨਾਂ ਨੂੰ ਵੀ ਦੁਬਾਰਾ SPP ਇਨਟੇਕਸ ਦੇ ਵਿੱਚ ਸੇਮ ਕਾਲਜ ਸੇਮ ਕੋਰਸ ਦੇ ਵਿੱਚ ਅਪਲਾਈ ਕਰਨ ਦੀ ਕੋਸ਼ਿਸ਼ ਰਹਿੰਦੀ ਕਈ ਏਜੰਟਸ ਵੱਲੋਂ, ਰਿਫਿਊਜ਼ਲ ਵੀ ਹੁੰਦੀ ਹੈ ਕੋਰਸ ਸਿਲੈਕਸ਼ਨ ਕਰਕੇ, ਫਿਰ ਉਹਨੂੰ ਦੁਬਾਰਾ ਰੀਅਪਲਾਈ ਕਰ ਦਿੱਤਾ ਜਾਂਦਾ ਜਨਰਲ ਦੇ ਵਿੱਚ, ਉਹਦੇ ਚਾਂਸਿਸ ਰਹਿੰਦੇ? ਸਰ ਉਹ ਇੱਕ ਕੇਸ ਸੀਗਾ ਸਾਡੇ ਕੋਲ ਆਇਆ, ਮੈਂ ਖੁਦ ਦੇ ਸਟੂਡੈਂਟ ਦੇਖ ਕੇ ਬਹੁਤ ਹੈਰਾਨ ਹੋਈ ਸੀਗੀ। ਬੱਚੇ ਦਾ ਜਿਹੜਾ ਅਪਲਾਈ ਕੀਤਾ ਸੀ ਕੰਸਲਟੈਂਟ ਨੇ, ਫਸਟ ਜਿਹੜਾ ਅਪਲਾਈ ਕੀਤਾ ਹੋਰ ਹੋਇਆ ਹੋਇਆ ਸੀ, ਦੁਬਾਰਾ ਉਹ ਕਿਸੇ ਕੰਸਲਟੈਂਟ ਕੋਲ ਗਿਆ, ਉਹਨਾਂ ਨੇ ਦੇਖਿਆ ਵੀ ਰਿਫਿਊਜ਼ਲ ਦਾ ਕਾਰਨ ਕੋਰਸ ਜਿਹੜਾ ਹੈਗਾ ਉਹ ਰਿਲੀਵੈਂਟ ਨਾ ਕਰਕੇ ਹੈਗਾ, ਅਤੇ ਫਿਰ ਦੁਬਾਰਾ ਉਹਨੂੰ ਉਹੀ ਕੋਰਸ ਪ੍ਰੋਵਾਈਡ ਕੀਤਾ ਗਿਆ, ਅਤੇ ਦੁਬਾਰਾ ਫਿਰ ਉਸ ਕੋਰਸ 'ਚ ਰਿਫਿਊਜ਼ਲ ਆਈ, ਅਤੇ ਹੁਣ 3rd ਟਾਈਮ ਸਾਡੇ ਕੋਲ ਕੇਸ ਬੱਚੇ ਦਾ ਲੱਗਿਆ। ਹੋਪਸ ਕਿ ਉਹ ਨੈਕਸਟ ਵੀਕ ਤੱਕ ਉਹਦਾ ਪੋਜ਼ਿਟਿਵ ਰਿਜ਼ਲਟ ਆਏਗਾ, ਅਤੇ ਸਟੂਡੈਂਟ ਦਾ ਇੰਟਰਵਿਊ ਜ਼ਰੂਰ ਦਿਖਾਇਆ ਜਾਏਗਾ, ਅਤੇ ਉੱਥੇ ਹੈਰਾਨ ਹੁੰਦੇ ਆ ਕਿ ਚੇਂਜ ਕਰਨਾ ਚਾਹੀਦਾ। ਬਿਲਕੁਲ, ਅਗਰ ਤੁਸੀਂ ਰਿਫਿਊਜ਼ਲ ਵੇਖ ਰਹੇ ਹੋ ਸਟੂਡੈਂਟ ਦੀ, ਤੁਸੀਂ ਵੇਖ ਰਹੇ ਹੋ ਕਿ ਬੱਚੇ ਦਾ ਜਿਹੜਾ ਕੋਰਸ ਹੈ ਉਹਦੇ ਅੱਗੇ ਰਿਫਿਊਜ਼ਲ ਆਈ ਹੈ, ਅਤੇ ਕੋਰਸ ਚੇਂਜ ਕਰਨਾ ਪਏਗਾ ਤੁਹਾਨੂੰ। ਕਾਰਨ ਜਿਹੜਾ ਹੈਗਾ ਜਦੋਂ ਵੀ ਕਿਸੇ ਰਿਫਿਊਜ਼ਲ ਦੀ ਜੋ ਕਾਰਨ ਆਉਂਦਾ ਉਸ ਕਾਰਨ ਦੀ ਕਾਟ ਕਰਦੇ ਹੋਏ ਤੁਸੀਂ ਅੱਗੇ ਬੱਚੇ ਦਾ ਅਪਲਾਈ ਕਰੋ। ਜਿਸਮ ਕਈ ਵਾਰੀ ਹੁੰਦਾ ਵੀ ਸੇਮ ਕਾਲਜ ਦੇ ਵਿੱਚ ਵੀ ਅਪਲਾਈ ਕਰ ਦਿੱਤਾ ਜਾਂਦਾ SPP ਦਾ, ਕਿ ਹੋ ਸਕਦਾ ਵੀ ਜਨਰਲ ਵਾਲਾ ਬੱਚਾ ਵੀ SPP ਚ ਦੁਬਾਰਾ ਅਪਲਾਈ ਕਰ ਲਵੇ। ਦੇਖੋ, ਅਗਰ ਉੱਥੇ ਕਾਲਜ ਦੇ ਵਿੱਚ ਉਹ ਕੋਰਸਿਸ ਪ੍ਰੋਵਾਈਡ ਕੀਤੇ ਜਾ ਰਹੇ ਨੇ ਤੇ ਜਨਰਲ ਦੇ ਵਿੱਚ ਐਡਮਿਸ਼ਨ ਮਿਲ ਰਹੇ ਨੇ ਤਾਂ ਕੋਈ ਪ੍ਰੋਬਲਮ ਨਹੀਂ ਹੈ, ਪਰ ਤੁਹਾਨੂੰ ਵੇਖਣਾ ਪੈਂਦਾ ਕਿ ਹਾਂਜੀ ਤੁਸੀਂ ਜਿਸ ਕਾਲਜ ਵਿੱਚ ਅਪਲਾਈ ਕਰ ਰਹੇ ਹੋ ਉਹ ਜਨਰਲ ਕੈਟੇਗਰੀ ਨੂੰ ਜਿਹੜਾ ਕਿ ਅੱਗੇ ਮੰਨ ਰਿਹਾ ਜਾਂ ਅਪਲਾਈ ਹੋ ਰਿਹਾ ਉਸ ਅਕੋਰਡਿੰਗ ਵੇਖਣਾ ਪੈਂਦਾ ਕਿ ਤੁਹਾਨੂੰ ਉਸ ਸੀਟਸ ਮਿਲ ਰਹੀ ਹੈ। ਜਿਹੜੇ ਤੁਸੀਂ ਹੁਣ ਤੱਕ ਵੀਜ਼ਾਸ ਲਏ ਆ, ਜਿਹੜੇ ਫਰੈਸ਼ਰਸ ਜਨਰਲ ਦੇ ਵਿੱਚ 5.5 ਬੈਂਡ ਨਾਲ ਚੰਗੀ ਪਰਸੈਂਟੇਜ ਨਾਲ ਅਪਲਾਈ ਕਰ ਰਹੇ ਸੀ ਉਹਨਾਂ ਦੇ ਲਾਏ ਆ, ਜਾਂ ਜਿਹੜੇ ਰਿਜੈਕਟਡ ਆਏ ਸੀ ਉਹਨਾਂ ਨੂੰ ਵੀ ਵੀਜ਼ਾ ਦੁਬਾਰਾ ਲੈ ਕੇ ਦਿੱਤਾ? ਅਸੀਂ ਰਿਜੈਕਟਡ ਸਟੂਡੈਂਟ ਦੇ ਵੀਜ਼ਾਸ ਲੈ ਕੇ ਦਿੱਤੇ ਨੇ,
अगर एक स्टूडेंट है उन्हें ग्रेजुएशन 21 साल की उम्र से कंप्लीट कर ली है, उस तो बाद 3 साल जॉब कर रहे थे, 24 साल से कैनेडा अप्लाई कर रहे थे, वो स्टूडेंट कैटेगरी में ही है उस टाइम पर, वो स्टडी अप्लाई कर सकता है। ये चीज़ है कि वेखना पैंता है कि गैप जोड़ा है उससे जॉब की है या कोई मेडिकल लीव सी या तो कुछ भी नहीं किया होया या तो कोई अपने फायदे ना बिजनेस में हेल्प कर रहे थे, वो डिटेल्स देखनिया पैदा ने, वो अकॉर्डिंग पता लगता है कि बच्चों का केस कितना स्ट्रॉन्ग है। पिछली कई बार ये होंगे भी बाकी जगह तो इन चीज़ों करके ही जो दस रहे हो भी जॉब की है, गैप आ गया, स्टडी ना इन टच नहीं सी, काफ़ी कंसल्टेंट उन्होंने जवाब दे दें भी नहीं तेरा कैनेडा नहीं हो सकता, कितने होर ट्राई कर। वो जो थोड़े को काउंसल करते हो भी नहीं तू कर सकता है, तू भी स्टूडेंट कैटेगरी के बच्चे है, डाउटफुल नहीं हो जाता स्टूडेंट, बाकी मना कर रहे हैं जसलीन मैम कह रहे हैं। सर देखो एक केस आ रहा है जो मैंने देख रहा है कि बच्चों की परसेंटेज भी लो है, आईएलएस 5.5 है पर गैप 5-6 साल का है, मैंने दिख रहा है कि बच्चे का वीजा आ ही नहीं सकता उस कैटेगरी, उस विच मैं कह लाँगी कि बिल्कुल कि नहीं थोड़ा अप्लाई नहीं हो सकता, या फिर मैंने लग रहा है कि हाँ जी अप्लाई हो सकता है, चांसिस घट है, उत्थे भी स्टूडेंट दस्या आता है कि 50-50% चांसिस है ने, बट कुछ केसिस जिते मैं लगता है कि 2-3 साल का गैप है तो बच्चे ने जॉब भी की हुई है, या कुछ एवं केसिस जिते रिफ्यूजल पई हुई है पर रिफ्यूजल का कारण कोई स्ट्रॉन्ग नहीं है, तो मैं उत्थे केस नूं पॉजिटिव लैके चलती हूँ, तो एक चैलेंज लेके चलते हैं कि इस बच्चे का किसी भी तरीके नाल वीजा आ सके, बिल्कुल उस फाइल उस अकॉर्डिंग स्ट्रॉन्ग बनाया जा सके। सो थोड़े मन में कोई भी सवाल है जनरल कैटेगरी को लेकर अपनी रिजेक्शन को लेकर जो डिक्लाइन हो चुके हो या साढ़े पांच वर्ड नाल अप्लाई करने लैके कुछ मन सवाल आ रहे हैं तो जसलीन की टीम के नाल वो नंबर से कॉल की जा सकती है जेडे टीवी स्क्रीन पर फ्लैश हो रहे हैं, अपॉइंटमेंट लैके मिलया भी जा सकता है, बट जो मिलन जाओ अकैडमिक्स जरूर नाल लैके जायो ताकि प्रॉपर असैसमेंट करके थोड़ा थोड़ी ऑप्शन दसिया जा सकन। जसलीन ने काफ़ी बार इतने इस शो के जिक्र किया इंटरव्यूज़ का बच्चों के जिन्हें वीजाज आए हैं, वो बच्चे का इंटरव्यू देखना चाहते हैं, थोड़ा दिखाना चाहते हैं ताकि कुछ जो थोड़े सवालों के जवाब ने वो बच्चे के इंटरव्यूज देख के भी थोड़े तक जो डायरैक्ट पहुँच जाएंगे, आओ देखते हैं कुछ बच्चों की गलबात। सत श्रीकाल दोस्तों, मेरा नाम जगवीर सिंह, डिस्ट्रिक्ट लुधियाना, मैं प्लैन स्कूल के टीवी उत्ते ऐड देखी थी तो मैंने इस जान के बहुत खुशी हुई कि 5.5 बैंड से वीजा ला रहे हैं, मैं पहला ही बहुत सारे कंसल्टेंट को गया, उन्होंने मैंने कहा कि थोड़ा वीजा नहीं लग सकता, तो मैं अपने पेरेंट्स को इस बार दसिया तो उन्होंने कहा, उन्होंने मेरी मैनू पूरी हैल्प दी, तो मैं फिर प्रिंसिपल सारिया अपनी डॉकूमेंट फाइल्स देतीया सगिया, तो अज मैं उरे बहुत ही खुश हाँ क्योंकि तुम देख सकते हो मेरा वीजा पासपोर्ट तो मेरा वीजा लग गया है, जो भी दोस्त मेरे चाहते हैं कि उन्होंने वीजा 5.5 बैंड से लगे, अगर तुम कनेडा जाना चाहते हो तो प्लैन टूबल को आके अपना सारे डॉकूमेंट दे के इन्हों तो अपना वीजा लगा सकते हो, तो अज मेरे नाल पेरेंट्स कर रहे हैं जो कि मेरे नाल बहुत खुश ने, अज मैं भी बहुत खुश हाँ। थैंक यू। सत श्रीकाल जी सारे, मेरा नाम दिलशेर सिंह, तो मैं अमृतसर तो बिलोंग करता हाँ, तो मेरे आलस में 5.5 बैंड ने, तो मेरा कितने अप्लाई नहीं हो रहा, तो मैं एक दिन टीवी में प्लैन टूबल वाले की एड देखी, तो मैं इन्होंने कॉल की, तो इन्होंने मैं सलाह दी कि तुम अपने पेरेंट्स ने एक बार इतने विजिट करो, तो मैं उत्थे गया, इन्होंने मैं बहुत वधिया गाइड किया, तो मैं इतों फाइल अप्लाई की, तो सारा स्टाफ बहुत कोऑपरेटिव है जी, तो अज मेरा वीज़ा आ चुका है, तो मैं बहुत खुश हाँ, मैं सारे दोस्तों को कहना भी तुम भी इतों फाइल लगवाओ। हैलो फ्रेंड्स, मेरा नाम गगनदीप सिंह है, तो मैं हरियाणा के शाहबाद का रहने वाला हाँ, मेरा शुरू तो एक ड्रीम से कि मैं अपनी फरदर स्टडी कैनेडा में कंप्लीट कर सकता, तो बट मेरा आईलैट्स 5.5 स्कोर से जिस कारण मैं कैनेडा लिए अप्लाई नहीं कर सकता सी, एक दिन मैं टीवी पर प्लैनेट बुल वाले की एड देखी जिस विच मैं उन्होंने फोन नंबर अपने फोन में सेव कर लिया, तो अगले दिन मैं उन्होंने फोन किया तो उन्होंने मैनू इनफॉर्मेशन दी, फिर अगले दिन मैं अपने पेरेंट्स के नाल उत्थे विजिट किया, तो उन्होंने मैनू बहुत वधिया गाइड किया जिस कारण अज मेरा वीज़ा आ चुका है, तुम देख सकते हो मेरा वीज़ा, मैं तो इन्हें यही कहना चाहूँगा कि तुम भी 5.5 से कैनेडा लिए अप्लाई कर सकते हो। माई नेम इज सुवीर सिंह, आई बिलोंग टू जगराऊ जी, मैं प्लैनेट स्कूल वाले की एड देखी सी टीवी पर, तो मैं अपने फ्रेंड्स तो भी कई तो पूछा सगा कि मैं फाइल लगवानी है, पर उन्होंने कहा कि तेरी फाइल लगनी नहीं 5.5 बैंड से, पर मैं प्लैनेट स्कूल वाले गलबात की, तो मैं फैमिली उन्होंने को गया, तो फिर उन्होंने मैंने दसिया कि डॉकूमेंट चाहिए कि तेरा लग सकता वा, उन्होंने मैंने कहा कि 99% पक्का कि वीज़ा आऊगा, तो जी मेरा 2 साल का गैप भी सीगा, तो पर जी मेरी फाइल स्ट्रोंग होने करके जी मेरा वीज़ा आ गया। सत श्री अकाल दोस्तों, मैं जसप्रीत कौर गिल फ्रॉम मुलापुर, मैं प्लैनबुल की टीवी विच एड देखी, तो फिर मैं इतने विजिट किया क्योंकि मेरे मन में कितने ना कितने डाउट से कि 5.5 नाल वीज़ा लगना थोड़ा मुश्किल है, बट इन्होंने मैंने बहुत वधिया सर्विस प्रोवाइड की, तो अज मेरा वीज़ा तुम देख सकते हो मेरे हाथ में है, तो इन्होंने इन्हों का स्टाफ ने बहुत कोऑपरेट किया मेरे नाल, तो मैंने वधिया कोर्स की सिलैक्शन एंड कॉलेज की सिलैक्शन करके दी। थैंक यू। मेरा नाम बचित्र सिंह है, मैं अमृतसर तो बिलोंग करना, मैं टीवी के शो देखा प्लैनेट स्कूल का, दैन मैं मैम कॉन्टैक्ट किया
एंड मैम ने मैं गाइड किया सिंगापुर एलिजिबल है बिकॉज है ना बिकॉज माई टू ईयर गैप इन स्टडी फिर मैम ने दसिया भी सिंगापुर के गैप सैटेबल हैगा वा दैन आई अपलाई किया सिंगापुर दैन आई गॉड का वीजा अज मैं बहुत खुश हाँ बिकॉज मेरा वीजा आ चुका है तो मैं प्लान स्कूल का बहुत बहुत धन्यवाद करता बहुत ही वधिया इन्होंने सर्विस प्रोवाइड की है। ऐसे जो कुछ स्टूडेंट जिन्होंने कैनेडा बारे थोड़े नाल जानकारी साझी की थी ते अपनी प्रोफाइल बारे भी थोड़ा दस्या तो प्लैनेट बोल्स की सर्विसिज बारे भी थोड़ा दस्या तुसी जसलीन मैम नाल मिलना चाहते हो उन्होंने टीम नाल मिलना चाहते हो तो नंबर पर कॉल करके अपनी फाइल संबंधी भी गलबात फ्री ऑफ कॉस्ट असैसमेंट लैके की जा सकती है। टॉपिक चेंज करके थोड़ा जहा समा बचा पोलैंड वाल आना चाहता जसलीन जी पोलैंड लैके किस तरह का एक्सपीरियंस रहा प्लैनेट बोल्स का ओवरऑल जो सू दर्शक सुन रहे हैं उन्होंने की कहना चाहते हो। देखो यूरोपियन कंट्री है पोलैंड शैनिगन कंट्री के आती है पोलैंड जो कि होटल लाइन के स्टूडेंट्स मैडिकल लाइन के स्टूडेंट बहुत इंटरस्टिड ने ऑटोमोबाइल से रिलेटिड काफ़ी अच्छी ऑपरचुनिटीज ने ये ही पोलैंड अगर अभी वेखिए तो मैं पहला क्लीयर करना चाहती हूँ किसी भी वीजे तो जा रहे हो यूरोप के 5 ईयर थोड़ा रहना पैंता है 5 साल तो बाद उत्थे पीयर अपलाई करने एलीजिबल हो जाते हो जो कि स्टडी वीजा के राही तुम ईजली कर सकते हो तुम कोई कोर्स लैके आते हो 2 साल स्टडी करते हो या 1 साल स्टडी करते हो उस तरह वर्क परमिट इशू होंगे वो 2-3 साल थोड़े कवर हो जाते हैं अगर थोड़ा वीजा एक्सटेंड तुम करवाते हो एंड दैन 5 साल रहने तो और पीयर अपलाई कर देंगे हो यूरोप के कितने कितने यूरोप भी एक जरा कह सकते हैं खिचदा केंद्र है कितने कितने स्टडी इंटरनेशनल लैवल की स्टडी हैगी है बहुत वधिया कंट्री है टूरिस्ट कंट्री है एक टूरिस्ट कंट्री का हब असं कह सकते हैं तो स्टूडेंट्स जोड़े गए ने उत्थे अगे बहुत खुश ने वधिया ने बहुत वधिया सैटलमेंट हो चुकी है कुछ स्टूडेंट्स उत्थों अगे मूव ऑन भी हो चुके हैं तो इस तरीके मैं एप्लीकेंट्स जोड़े जाना चाहते हैं उन्होंने मैं कहूँगी देखो घट फंड जरूर है 7-8 लाख फंड जरूर दिखाने हैं पर जैनुअन दिखाने हैं कितने कितने थोड़ा गैप एक्सेप्टेबल है 2-3 साल का गैप एक्सेप्टेबल है तो उस गैप में तुम जो भी किया हुआ डॉक्यूमेंटेशन जरूर लाने ने ये ही विदाउट आइलेट्स जरूर अप्लाई हो रहा है पर यह मतलब यही कि इंग्लिश में स्टडी नहीं होगी स्टडी इंग्लिश होगी पर जिन्हें बच्चों ने आइलेट्स भी की हुई है अपना आइलेट्स जरूर ना ला सकते हैं और पॉजिटिव रहेगा तो मैं एक गल होर दर्शकों को दसना चाहती हाँ कि प्लैनेट बुल सिर्फ एको ही कंपनी है जो मोहाली के है इस तो अलावा साड़ी कोई ब्रांच नहीं है कितने भी जो स्टूडेंट्स है अगर सानू मिलना चाहते हैं प्लीज़ कॉल करके अपॉइंटमेंट लैके आन उदा रीज़न है कि काफ़ी दूर दूर स्टूडेंट्स आ रहे होंगे तुम्हें वेख्या जो तुम ऑफिस आते हो तो कई बार वेट भी करनी पै जाती है बिकॉज वह रीज़न है वह जो बच्चा अपॉइंटमेंट लैके नहीं आ रहा उन्होंने वेट करनी पै रही है जो स्टूडेंट अपॉइंटमेंट लैके आए हैं वो कितने तो उन्होंने मिल रहे होंगे ने थोड़ा टाइम खराब नहीं होंगे तुम जो भी आओगे काउंसलिंग लिए आना है अपनी डॉक्यूमेंटेशन जरूर ना लैके आओ पेरेंट्स जरूर ना लैके आओ एक डिटेल में थोड़ा वधिया जी जी की काउंसलिंग दसी जाएगी भी हाँ तुम किमें कैनेडा अपलाई कर सकते हो या पोलैंड किमें अपलाई कर सकते हो तो काउंसलिंग के कोई भी चार्जस नहीं है फ्री ऑफ कॉस्ट काउंसलिंग है ਤੁਸੀਂ ਆ ਕੇ ਮਿਲ ਸਕਦੇ ਹੋ ਆਲਮੋਸਟ ਸੇਮ ਨਾਮ ਦੀ ਜਿਹੜੀ ਕੰਪਨੀਆਂ ਮਾਰਕੀਟ ਦੇ ਵਿੱਚ ਹੁਣ ਆਈਆਂ ਉਸ ਚੀਜ਼ ਨੂੰ ਲੈ ਕੇ ਬੱਚੇ ਵੀ ਕਾਫੀ ਕਨਫਿਊਜ਼ ਹੋ ਜਾਂਦੇ ਹਾਂਜੀ ਕਿਵੇਂ ਇੱਕ ਲੋਨ ਇੱਕ 2 ਫੇਸ ਮੋਹਾਲੀ ਤੁਸੀਂ ਦੱਸਿਆ ਕੋਈ ਵੀ ਉਹ ਨਹੀਂ ਹੈ ਹੋਰ ਕੋਈ ਖਾਸ ਜਿਹੜਾ ਨਿਸ਼ਾਨੀ ਜਿਹੜਾ ਬੱਚਾ ਦੇਖ ਸਕੇ ਵੀ ਮੈਂ ਵਾਕਈ ਸਹੀ ਜਗ੍ਹਾ ਆ ਗਿਆ ਕਿ ਨਹੀਂ ਮੋਹਾਲੀ 2 ਫੇਸ ਵਿੱਚ ਇੱਕੋ ਇੱਕ ਆਫਿਸ ਹੈ ਪਲੈਨਟ ਬੁਲਸ ਦੂਜੀ ਗੱਲ ਹੈ ਸਭ ਤੋਂ ਵੱਡੇ ਜਿਹੜਾ ਕਿ ਨੰਬਰ ਸਕਰੀਨ ਦੇ ਉੱਤੇ ਆ ਰਿਹਾ ਸੀ ਨੰਬਰ ਤੇ ਕਾਲ ਕਰੋ ਤੇ ਆਪਣਾ ਕਾਲ ਕਰਕੇ ਆਫਿਸ ਦੇ ਵਿੱਚ ਆਓ ਤੇ ਇਹਦੇ ਨਾਲ ਹੀ ਜਦੋਂ ਤੁਸੀਂ ਸਾਨੂੰ ਮਿਲਣ ਆਉਂਦੇ ਹੋ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਮੋਹਾਲੀ ਵਿੱਚ ਜਿੱਥੇ ਆਫਿਸ ਹੈ ਉਹਦੇ ਨੀਅਰ ਬਸੀ ਥੀਏਟਰ ਹੈ ਤੇ ਇਹਦੇ ਨਾਲ ਤੁਹਾਨੂੰ ਜੋ ਵੀ ਤੁਹਾਨੂੰ ਡਿਟੇਲਸ ਹੈਗੀਆਂ ਨੇ ਤੁਹਾਨੂੰ ਫੋਨ ਤੇ ਦਿੱਤੀਆਂ ਵੀ ਜਾਂਦੀਆਂ ਨੇ ਤੇ ਸਟੂਡੈਂਟ ਕਿਤੇ ਤੇ ਕਨਫਿਊਜ਼ ਨਾ ਹੋਏ ਤਾਂ ਮੈਂ ਡਿਸਕਸ ਕੀਤਾ ਤੇ ਇਹਦੇ ਨਾਲ ਹੀ ਸਟੂਡੈਂਟਸ ਨੂੰ ਮੈਂ ਕਹਾਂਗੀ ਕਿ ਜਦੋਂ ਤੁਸੀਂ ਆਉਂਦੇ ਹੋ ਆਪਣੇ ਡਾਕੂਮੈਂਟੇਸ਼ਨ ਨਾਲ ਲੈ ਕੇ ਆਉਂਦੇ ਹੋ ਪੇਰੈਂਟਸ ਦਾ ਨਾਲ ਲੈ ਕੇ ਆਉਣਾ ਬਹੁਤ ਜ਼ਰੂਰੀ ਵੀ ਪੇਰੈਂਟਸ ਦੱਸਦੇ ਨੇ ਕਿ ਤੁਹਾਡੀ ਇਨਕਮ ਰਿਟਰਨਸ ਦਿਖਾ ਸਕਦੇ ਆ ਕਿੰਨੇ ਸਾਲ ਦੀ ਉਹਨਾਂ ਕੋਲ ਹੈਗੀਆਂ ਨੇ ਫੰਡਸ ਕਿੰਨੇ ਸ਼ੋ ਕਰ ਸਕਦੇ ਆ ਅਫੋਰਡੇਬਿਲਟੀ ਕੀ ਹੈ ਅਫੋਰਡੇਬਿਲਟੀ ਕੀ ਆ ਉਹਦੇ ਨਾਲ ਪਤਾ ਲੱਗਦਾ ਕਿ ਬੱਚਾ ਅੱਗੇ ਅਪਲਾਈ ਕਰ ਸਕਦਾ ਕਿ ਨਹੀਂ ਕਰ ਸਕਦਾ ਸੋ ਜਸਲੀਨ ਅੱਜ ਦੇ ਸ਼ੋਅ ਦੇ ਵਿੱਚ ਆਉਣ ਲਈ ਬਹੁਤ ਬਹੁਤ ਧੰਨਵਾਦ ਧੰਨਵਾਦ ਜੀ ਸਮਾਂ ਨਹੀਂ ਅਲਾਉ ਕਰ ਰਿਹਾ ਜੀ ਡਿਸਕਸ਼ਨ ਇੱਥੇ ਖਤਮ ਕਰਾਂਗੇ ਬਟ ਉਮੀਦ ਕਰਦੇ ਹਾਂ ਅੱਜ ਦੇ ਸ਼ੋਅ ਦੇ ਵਿੱਚ ਤੁਹਾਨੂੰ ਕਾਫੀ ਨਵੀਂ ਜਾਣਕਾਰੀ ਦੇ ਪਾਵੇ ਹੋਵੋਗੇ ਅੱਜ ਦੇ ਸ਼ੋਅ ਨੂੰ ਇੱਥੇ ਖਤਮ ਕਰਦੇ ਹਾਂ ਆਪਣੇ ਦੋਸਤਾਂ ਨੂੰ ਦਿਓ ਇਜਾਜ਼ਤ ਧੰਨਵਾਦ ਸਤਿ ਸ਼੍ਰੀ ਅਕਾਲ।